और तस्वीर दिखा रहे हैं कि किस तरीके का जो इंटीरियर है, किस तरीके का इतने लोगों की बैठने की जी सुविधा है। और स्क्रीन की गल करिए होर सिनेमाघर के नालों कई वही स्क्रीन जी है। सर्वे किया इस एरिए ऑलरेडी कोई सिनेमा नहीं सी, इतों फिल्म देख ली नियरेस्ट 5-6 किलोमीटर की रेंज सिनेमा से। सो असी ये सिनेमा ओपन करने का यही रीज़न है कि इस एरिए के लोगों एक राइट प्राइस के राइट क्वालिटी नाल असी फैसिलिटी देई है फिल्म से। सिनेमा नूं असी उसी तरीके नाल मनाया कि कोई जाए अगर वो पैसा खर्चे तो उन्होंने वर्ल्ड लैवल का एक एक्सपीरियंस मिले। डेफिनेटली जी गुरु की नगरी है पंजाब के अमृतसर के लोगों को असी कोशिश की है कि एक स्टैप अगे का सिनेमा दे जो ऑलरेडी नहीं सी। देखो जी एक साडा JV है OHM ओम जी का। सो ऑलरेडी असी एंटरटेनमेंट बिजनेस से तो है ही हाँ। सो सानू लगा कि जो सिनेमाज़ को भी असी अपने तरीके अपनी क्वालिटी अपने प्राइसिंग से सिनेमा अगर लियावे तो बिजनेस को बहुत ज़्यादा बूस्ट मिलेगा। और जोड़े लोग सिनेमा नहीं देखते दे, फिल्म देखने थिएटर नहीं आते वो लोगों को असं इंस्पायर करा कि आओ वो एक्सपीरियंस लग। इस फ्राइडे तो जी 1 तरीक तो फिल्म जड़िया ने फिल्म जिन्हिया भी कुछ हिंदी कुछ पंजाबी जड़िया नवी रिलीज़ हो रही कुछ पुरानिया वो 1 तरीक को जिस तरह वर्ल्ड वाइड रिलीज़ हो रही है इस सिनेमा शुरू हो रही है। तो ये जो इलाका छाटा साहब का इलाका जिस टाइम इतने माया थिएटर या प्रकाश थिएटर स्टेज होया करते इतों की जी ऑडियंस में परे नहीं जाना पैंता तो हूँ यह तो एक अपने आप शहर बस चुका तो पूरा बॉर्डर एरिया भी पैंता। तो इस जगह के थिएटर उन्होंने बहुत वधिया जरा स्नेह दर्शकों वास्ते लाभदायक देखो ये बहुत बड़ा मैं ना मुंबई वाले थिएटर से देखता हूँ कि जो फर्स्ट आम तो देखी कि जो पहली सीट्स हुई देखना मैं बहुत तकलीफ आती थी जहाँ जैसे मैं अपने रिक्लाइनर बनाए थे अगले पास जो शानदार है क्योंकि आराम मस्त हो गए बह गए तो थिएटर से फिल्म देख सकते हो बढ़िया आई तो स्ट्रेस नहीं पेगा ये बहुत वधिया चीज़। सत श्री अकाल तुसी देख रहे हो खबर हरपल इंडिया ते मैं हाँ बिक्रम गिल। ओम जी ग्रुप फिल्मी दुनिया के एक वड्डा नाम बना चुका है पर अज जिहड़ा असी उन्हां दा एक होर उपराला देखन जा रहे हैं वो ये है कि उन्होंने अमृतसर के एक थिएटर लॉन्च किया है यानी कि सिनेमाघर लॉन्च किया है वो भी बिल्कुल डिजिटल और तुहानू तस्वीर नाल दिखा रहे हैं कि किस तरीके का जो इंटीरियर है इतने किस तरीके का इतने लोगों की बैठने की जी सुविधा है। और स्क्रीन की गल करिए होर सिनेमाघर के नालों कई हिस्से वो वड्डी स्क्रीन जी इतने लगाई गई ने और उस दे नाल नाल तुहानू कहीए दस्सिए कि इतने 4 लॉबी ने 4 ही जिहड़े ने स्क्रीन सैट की गई ने 4 स्क्रीन अज तो ही ओपन हो चुकी ने और मेरे नाल ओम जी ग्रुप के जिहड़े ने चेयरमैन वो साडे नाल गलबात करनगे। तैयार ने ओम जी ग्रुप वाले आप गलबात कर लें कि किस तरीके ने मन दे विच ख्याल आया और किस तरीके ने इस चीज़ नूं लॉन्च करन दी शुरू सोच की। सर की हाल है जी? सत श्री अकाल जी बहुत वधिया जी। सर अज अमृतसर दे विच एक नवा जिहड़ा है वो ट्रेंड शुरू हो गया है कह सकते हैं क्योंकि थिएटर बहुत ने पंजाब दे विच पूरे ने अमृतसर दे विच नवा शुरू किया की है? थिएटर डेफिनेटली जी जो लोगों ने कोई फिल्म देखने असी एक सर्वे किया कि इस एरिए ऑलरेडी कोई सिनेमा नहीं सी इतों फिल्म देखने लिए नियरेस्ट 5-6 किलोमीटर की रेंज सिनेमा से। सो असी ये सिनेमा ओपन करने का यही रीज़न है कि इस एरिए के लोगों एक राइट प्राइस के राइट क्वालिटी असी फैसिलिटी देई है फिल्म देखने। गल करिए इतने सारे असं जिस तरीके टूर किया है उस तरीके दिखा रहे हैं नाल तस्वीर कि किस तरीके का इंटीरियर है बहुत अच्छा है और स्लीपिंग बैड भी लगा लेने तुम आराम दे नाल फिल्म देख सकते हो और स्क्रीन भी काफ़ी बड़ी है। सो ये जरूरी है जी क्योंकि सिनेमा च कोई आएगा तो एक एक्सपीरियंस लिए आएगा है ना। सो सिनेमा नूं असीं उसी तरीके नाल मनाया कि कोई जाए अगर वो पैसा खर्चे तो उन्हें वर्ल्ड लैवल का एक एक्सपीरियंस मिले फिल्म देखने। हाँ होरना स्टेट के सारा कुछ देखा सगा पंजाब के खास करके अमृतसर के मेरे ख्याल में पहली बार इस तरह की स्क्रीन है तो पहली बार ही सारा कुछ दिखा रही हूँ जी जी। नहीं नहीं डेफिनेटली जी गुरु की नगरी है पंजाब के अमृतसर के लोगों को असी कोशिश की है कि एक स्टैप अगे का सिनेमा देिए जो ऑलरेडी नहीं सी। डिस्ट्रीब्यूटरशिप के इस वे पूरा वड्डा नाम बन चुका है ओम जी ग्रुप तो इस लाइन के अज ये किस तरीके ने सोचा कि यह भी असं शुरुआत करनी चाहिए? नहीं देखो जी एक साडा JV है OHM ओम जी का। सो ऑलरेडी असी एंटरटेनमेंट बिजनेस से तो है ही हाँ।
ਸੋ ਸਾਨੂੰ ਲੱਗਾ ਕਿ ਜੇ ਸਿਨੇਮਾਜ਼ ਨੂੰ ਵੀ ਅਸੀਂ ਆਪਣੇ ਤਰੀਕੇ ਨਾਲ ਆਪਣੀ ਕੁਆਲਿਟੀ ਆਪਣੇ ਪ੍ਰਾਈਜ਼ਿੰਗ ਤੇ ਸਿਨੇਮਾ ਅਗਰ ਲਿਆਵਾਂਗੇ ਤਾਂ ਬਿਜ਼ਨਸ ਨੂੰ ਬਹੁਤ ਜ਼ਿਆਦਾ ਬੂਸਟ ਮਿਲੇਗਾ। ਹੋਰ ਜਿਹੜੇ ਲੋਕ ਸਿਨੇਮਾ ਨਹੀਂ ਦੇਖਦੇ, ਫਿਲਮਸ ਦੇਖਣ ਥੀਏਟਰ 'ਚ ਨਹੀਂ ਆਉਂਦੇ, ਉਹ ਲੋਕਾਂ ਨੂੰ ਅਸੀਂ ਇੰਸਪਾਇਰ ਕਰਾਂਗੇ ਕਿ ਆਓ ਉਹ ਐਕਸਪੀਰੀਅੰਸ ਲੈ ਕੇ ਜਾਓ। ਕੋਲੈਬੋਰੇਟ ਕਰ ਲਿਆ ਔਰ ਸਾਰੇ ਥੀਏਟਰ ਦਾ ਨਾਮ, ਆਉਣ ਵਾਲੇ ਸਾਰੇ ਥੀਏਟਰ ਪਲੱਸ ਪੁਰਾਣੇ ਥੀਏਟਰ ਦਾ ਸਾਰਾ ਦਾ ਨਾਮ ਓਐਚ ਓਮ ਜੀ ਹੋਇਆ। ਕਿੰਨੀਆਂ ਸਕਰੀਨਾਂ ਜਿਹੜੀਆਂ ਨੇ ਅੱਜ ਜਿਹੜੇ ਇੱਥੇ ਅੰਮ੍ਰਿਤਸਰ ਦੇ ਵਿੱਚ? ਜੀ 4 ਸਕਰੀਨਸ ਨੇ ਜੀ, ਅਰਾਊਂਡ 1100 ਦੀ ਸਿਟਿੰਗ ਕਪੈਸਿਟੀ ਹੈ। ਗੱਲ ਕਰੀਏ ਕਿ ਕਦੋਂ ਤੋਂ ਇਹ ਜਿਹੜਾ ਵਾ ਲੋਕ ਇੱਥੇ ਆਉਣਗੇ, ਬੁਕਿੰਗ ਸ਼ੁਰੂ ਹੋ ਜਾਏਗੀ ਤੇ ਕਦੋਂ ਤੋਂ ਇਹਦੇ ਵਿੱਚ ਫਿਲਮਾਂ ਲੱਗਣੀਆਂ ਸ਼ੁਰੂ ਹੋ ਗਈਆਂ? ਇਸ ਫਰਾਈਡੇ ਤੋਂ ਜੀ, 1 ਤਰੀਕ ਤੋਂ ਫਿਲਮਸ ਜਿਹੜੀਆਂ ਨੇ ਉਹ ਫਿਲਮਸ ਜਿੰਨੀਆਂ ਵੀ ਕੁਛ ਹਿੰਦੀ ਕੁਛ ਪੰਜਾਬੀ ਜਿਹੜੀਆਂ ਨਵੀਆਂ ਰਿਲੀਜ਼ ਹੋ ਰਹੀਆਂ ਕੁਛ ਪੁਰਾਣੀਆਂ, ਉਹ 1 ਤਰੀਕ ਨੂੰ ਜਿਸ ਤਰ੍ਹਾਂ ਵਰਲਡ ਵਾਈਡ ਰਿਲੀਜ਼ ਹੋ ਰਹੀਆਂ ਨੇ ਇਸ ਸਿਨੇਮਾ 'ਚ ਵੀ ਹੋ ਰਹੀਆਂ। ਕਹਿ ਸਕਦੇ ਹਾਂ ਕਿ ਆਨਲਾਈਨ ਬੁਕਿੰਗ ਸਭ ਕੁਝ ਇੱਥੋਂ ਸਾਰਾ ਕੁਝ ਹੋਏ? ਫੋਰ ਸ਼ੋਰ ਜੀ, ਆਲਰੇਡੀ ਹੋ ਗਿਆ ਆਨਲਾਈਨ ਬੁਕਿੰਗ, ਤੁਸੀਂ ਜਾ ਕੇ ਟਿਕਟਸ ਬੁੱਕ ਕਰ ਸਕਦੇ ਹੋ। ਓਮ ਜੀ ਗਰੁੱਪ ਦੇ ਆਉਣ ਵਾਲੇ ਪ੍ਰੋਜੈਕਟ ਸਾਰੇ ਇੱਥੇ ਹੁਣ ਸਾਨੂੰ ਐਕਸਕਲੂਸਿਵ ਵੇਖਣ ਨੂੰ ਮਿਲਣਗੇ ਜੀ? ਨਹੀਂ ਐਕਸਕਲੂਸਿਵ ਐਦਾਂ ਨਹੀਂ ਜੀ, ਫਿਲਮਸ ਅਸੀਂ ਸਾਰੀਆਂ ਲਗਾਉਣੀਆਂ ਨੇ, ਜਿੰਨੀਆਂ ਵੀ ਫਿਲਮਸ ਆਣਗੀਆਂ ਆਪਣੀਆਂ ਫਿਲਮਸ ਵੀ ਹੋਣਗੀਆਂ, ਬਾਕੀਆਂ ਵੀ ਫਿਲਮਸ ਵੀ ਹੋਣਗੀਆਂ। ਹੋਰ ਕੀ ਕਹਿਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ, ਅੰਮ੍ਰਿਤਸਰ ਦੇ ਲੋਕਾਂ ਨੂੰ, ਕਿਉਂਕਿ ਅੰਮ੍ਰਿਤਸਰ ਦੇ ਲੋਕ ਹਮੇਸ਼ਾ ਤੁਹਾਨੂੰ ਪਿਆਰ ਕਰਦੇ, ਤੁਹਾਡੀਆਂ ਫਿਲਮਾਂ ਨੂੰ ਵੀ ਪਿਆਰ ਕਰਦੇ ਨੇ, ਤੁਸੀਂ ਬਹੁਤ ਸਾਰਾ ਪੰਜਾਬੀ ਐਂਟਰਟੇਨਮੈਂਟ ਨੂੰ ਬਹੁਤ ਸਾਰਾ ਉੱਚਾ ਲੈ ਕੇ ਗਏ ਹੋ, ਉੱਪਰ ਲੈ ਕੇ ਗਏ, ਲੋਕਾਂ ਨੂੰ ਪਸੰਦ ਕਰਦੇ ਤੁਹਾਨੂੰ। ਸੋ ਅਸੀਂ ਇਹ ਰਿਕੁਐਸਟ ਕਰਾਂਗੇ ਜੀ, ਅਸੀਂ ਬਹੁਤ ਇੱਕ ਮਾਣ ਨਾਲ ਤੁਹਾਡੇ ਸ਼ਹਿਰ 'ਚ ਆ ਕੇ ਪ੍ਰਾਪਰਟੀ ਖੋਲੀਏ, ਸੋ ਆਓ ਆਪਣੀ ਫੈਮਿਲੀਜ਼ ਨਾਲ ਆਓ, ਬਹੁਤ ਵਧੀਆ ਐਕਸਪੀਰੀਅੰਸ ਹੋਏਗਾ ਤੁਹਾਡਾ। ਥੈਂਕ ਯੂ ਸੋ ਮਚ। ਥੈਂਕ ਯੂ ਸੋ ਮਚ ਜੀ। ਸੋ ਸਾਡੇ ਨਾਲ ਦਲਜੀਤ ਅਰੋੜਾ ਭਾਜੀ ਨੇ, ਜਿਹੜੇ ਪੰਜਾਬੀ ਸਕਰੀਨ ਮੈਗਜ਼ੀਨ ਚਲਾਉਂਦੇ ਨੇ ਤੇ ਫਿਲਮਾਂ ਦਾ ਜਿਹੜਾ ਹੈ ਉਹ ਸਾਰਾ ਹਿਸਾਬ ਕਿਤਾਬ ਰੱਖਦੇ ਨੇ, ਤੇ ਨਾਲ ਸਾਡੇ ਨੇ ਅੱਜ ਪੁੱਛ ਲੈਂਦੇ ਇਹਨਾਂ ਨੂੰ ਕਿ ਅੱਜ ਜਿਹੜਾ ਥੀਏਟਰ ਓਪਨ ਹੋਇਆ ਕਿਸ ਤਰੀਕੇ ਦਾ, ਜਿਹੜਾ ਅੰਮ੍ਰਿਤਸਰਾਂ ਨੂੰ ਅੰਮ੍ਰਿਤਸਰ ਵਾਸੀਆਂ ਨੂੰ ਜਿਹੜਾ ਹੈ ਉਹ ਵਧੀਆ ਲੱਗੇਗਾ, ਕੀ ਇਹਦੇ ਵਿੱਚ ਉਪਰਾਲਾ ਰਹੇਗਾ? ਦੇਖੋ ਜੀ, ਬੜੀ ਖੁਸ਼ੀ ਦੀ ਗੱਲ ਆ, ਮੈਂ ਤਾਂ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ ਪਹਿਲਾਂ ਤਾਂ ਵਧਾਈ ਦੇਵਾਂਗਾ ਦੀਵਾਲੀ ਮੌਕੇ ਤੇ ਕਿ ਉਹਨਾਂ ਨੂੰ ਇੱਕ ਤੋਹਫਾ ਮਿਲ ਰਿਹਾ। ਖਾਸ ਤੌਰ ਤੇ ਇਹ ਜਿਹੜਾ ਇਲਾਕਾ ਛਾਟਾ ਸਾਹਿਬ ਦਾ ਇਲਾਕਾ, ਜਿਸ ਟਾਈਮ ਦੇ ਇੱਥੇ ਮਾਇਆ ਥੀਏਟਰ ਜਾਂ ਪ੍ਰਕਾਸ਼ ਥੀਏਟਰ ਇਸ ਲੇਨ 'ਚ ਹੋਇਆ ਕਰਦੇ ਸੀ, ਅਤੇ ਇੱਥੋਂ ਦੀ ਜਿਹੜੀ ਆਡੀਅੰਸ ਨੂੰ ਪਰੇ ਨਹੀਂ ਸੀ ਜਾਣਾ ਪੈਂਦਾ, ਅਤੇ ਹੁਣ ਇਹ ਤਾਂ ਇੱਕ ਆਪਣੇ ਆਪ 'ਚ ਸ਼ਹਿਰ ਵੱਸ ਚੁੱਕਾ, ਅਤੇ ਇੱਧਰ ਪੂਰਾ ਬਾਰਡਰ ਏਰੀਆ ਵੀ ਪੈਂਦਾ, ਅਤੇ ਇਸ ਜਗ੍ਹਾ 'ਤੇ ਥੀਏਟਰ ਖੁੱਲ੍ਹਣਾ ਬਹੁਤ ਵਧੀਆ, ਜਿਹੜਾ ਸੁਨੇਹ ਦਰਸ਼ਕਾਂ ਵਾਸਤੇ ਲਾਭਦਾਇਕ ਆ। ਮਤਲਬ ਕਹਿ ਸਕਦੇ ਕਿ ਜਿਹੜਾ ਇਸੇ ਲੋਕ ਸੀਗੇ ਇਹਨਾਂ ਨੂੰ ਕਾਫੀ ਦੂਰ ਜਾਣਾ ਪੈਂਦਾ ਸੀਗਾ, ਅਤੇ ਹੁਣ ਉਹਨਾਂ ਵਾਸਤੇ ਬਹੁਤ ਵੱਡੀ ਸਕੂਲ, ਕਿਉਂਕਿ ਸਟੂਡੈਂਟਸ ਖਾਲਸਾ ਕਾਲਜ ਦੇ ਸਟੂਡੈਂਟ ਯੂਨੀਵਰਸਿਟੀ ਦੇ ਸਟੂਡੈਂਟਸ ਜਿਹੜੇ ਉੱਧਰ ਜਾਂਦੇ ਸੀਗੇ, ਇੱਕ ਉਹ ਵੀ ਬੜਾ ਵੱਡਾ ਇਹਨਾਂ ਨੂੰ ਬੈਨੀਫਿਟ ਇਸ ਚੀਜ਼ ਦਾ ਕਿ ਆਪਾਂ ਨੇੜੇ ਥੀਏਟਰ ਨਾਲ ਨਾਲ ਵੱਡੀ ਗੱਲ ਇਹ ਕਿ ਜਿਹੜਾ ਨੇੜੇ ਤਾਂ ਹੈ ਹੀ ਆ, ਇਹਦੀ ਜਿਹੜੀ ਸਕਰੀਨ ਕੁਆਲਿਟੀਜ਼ ਆ, ਸਾਊਂਡ ਕੁਆਲਿਟੀ ਬਹੁਤ ਸ਼ਾਨਦਾਰ ਆ। ਜੇ ਗੱਲ ਕਰੀਏ ਇੰਟੀਰੀਅਰ, ਬੜਾ ਪਿਆਰਾ ਬਣਾ ਦਿੱਤਾ ਇਹਨਾਂ ਨੇ, ਔਰ ਉੱਥੇ ਬੈਠਣ ਵਾਲੀ ਸਿਟਿੰਗ ਜਿਹੜੀ ਆ ਉਹ ਕਾਫੀ ਅੱਛੀ ਹੈ, ਤੁਸੀਂ ਆਰਾਮ ਨਾਲ ਲੰਮੇ ਪੈ ਕੇ ਅਗਲੀ ਸੀਟ ਤੇ ਬੈਠ ਕੇ ਦੇਖਣ। ਦੇਖੋ ਇਹ ਬਹੁਤ ਵੱਡਾ, ਮੈਂ ਨਾ ਬੰਬੇ ਵਾਲੇ ਥੀਏਟਰਾਂ 'ਚ ਦੇਖਦਾ ਹੁੰਦਾ ਸੀ ਕਿ ਜਿਹੜੀ ਫਸਟ ਆਮ ਤੌਰ 'ਤੇ ਕਿ ਜਿਹੜੀਆਂ ਪਹਿਲੀਆਂ ਸੀਟਸ ਹੁੰਦੀਆਂ ਉਹਨਾਂ ਨੂੰ ਦੇਖਣ ਲੱਗਿਆ ਬਹੁਤ ਤਕਲੀਫ ਆਉਂਦੀ ਸੀ, ਜਾਂ ਜਿਹੜੇ ਨੇ ਆਪਣੇ ਰਿਕਲਾਈਨਰ ਬਣਾਏ ਨੇ ਅਗਲੇ ਪਾਸੇ ਜਿਹੜੇ ਉਹ ਬਹੁਤ ਵਧੀਆ ਸ਼ਾਨਦਾਰ ਹੈ, ਕਿਉਂਕਿ ਆਰਾਮ ਨਾਲ ਮਸਤ ਹੋ ਕੇ ਬਹਿ ਕੇ ਤੁਸੀਂ ਥੀਏਟਰ 'ਚ ਫਿਲਮ ਦੇਖ ਸਕਦੇ ਹੋ, ਤੁਹਾਡੀਆਂ ਆਈਜ਼ 'ਤੇ ਸਟ੍ਰੈਸ ਨਹੀਂ ਪਏਗਾ, ਇਹ ਬਹੁਤ ਵਧੀਆ ਚੀਜ਼ ਆ। ਮਤਲਬ ਜਿਹੜਾ ਪਹਿਲੇ ਸੀਟ ਸੀਗੀ ਉਹਨਾਂ ਨੂੰ ਬੈਠ ਕੇ ਵੇਖਣ ਲਈ ਕਾਫੀ ਤਕਲੀਫ? ਹਾਂ ਕਾਫੀ, ਕਿਉਂਕਿ ਬਿਲਕੁਲ ਨੇੜੇ ਆ ਨਾ, ਤੇ ਐਡੀ ਵੱਡੀ ਸਕਰੀਨ ਤੁਹਾਨੂੰ ਵਿਜ਼ੀਬਿਲਟੀ ਨਹੀਂ ਉਨੀ ਰਹਿੰਦੀ, ਤੁਹਾਡੀ ਆਈਜ਼ 'ਤੇ ਸਟ੍ਰੈਸ ਪੈਂਦਾ, ਅਤੇ ਇਸ ਕਰਕੇ ਜਦੋਂ ਤੁਸੀਂ ਆਰਾਮ ਨਾਲ ਦੇਖੋਗੇ ਤਾਂ ਤੁਹਾਨੂੰ ਦੂਰੀ ਬਣ ਜਾਏਗੀ ਜਿੰਨੀ ਕੁ ਦੂਰੀ ਸਾਨੂੰ ਚਾਹੀਦੀ ਹੁੰਦੀ ਹੈ। ਡਾਕਟਰ ਸਾਹਿਬ, ਤੁਸੀਂ ਫਿਲਮਾਂ ਦਾ ਕਾਫੀ ਰਿਵਿਊ ਕਰਦੇ ਹੋ, ਕਾਫੀ ਉਹਨਾਂ ਦੀਆਂ ਕਮੀਆਂ ਪੇਸ਼ੀਆਂ ਵੀ ਦੱਸਦੇ ਹੋ, ਤੇ ਅੱਜ ਚਲੋ ਥੀਏਟਰ ਦੀ ਗੱਲਬਾਤ ਆਈ ਤਾਂ ਥੀਏਟਰ ਦੇ ਵਾਸਤੇ ਵੀ ਤੁਹਾਨੂੰ ਕਾਫੀ ਅੱਛਾ ਜਿਹੜੀਆਂ ਚੀਜ਼ਾਂ ਨੇ ਚੱਲੇਗਾ, ਉਸ ਤੋਂ ਬਾਅਦ ਤੁਹਾਨੂੰ ਹੋਰ ਵੀ ਇਹਨਾਂ ਦੇ ਵਿੱਚ ਕਮੀਆਂ ਪੇਸ਼ੀਆਂ ਵੀ ਲੱਭਣਗੀਆਂ, ਉਹ ਵੀ ਦੱਸੋਗੇ ਸਾਰੀਆਂ? ਨਹੀਂ ਦੇਖੋ, ਪਹਿਲੀ ਗੱਲ ਤਾਂ ਕਿ ਮੈਂ ਜਿਹੜੀ ਵੱਡੀ ਗੱਲ ਹੈ ਕਿ ਜਿਹੜੇ ਇੱਥੋਂ ਦੇ ਜਿਹੜੇ ਓਨਰ ਨੇ ਉਹ OHM ਗਰੁੱਪ ਜਿਹੜਾ ਕਿ ਮੁਨੀਸ਼ ਸਾਨੀ, ਜਿਹੜੇ ਇੱਕ ਪੰਜਾਬੀ ਇੰਡਸਟਰੀ ਦੇ ਵਨ ਆਫ ਦਾ ਬੈਸਟ ਜਿਹੜੇ ਸੁਪਰ ਕਹਿ ਲਓ ਕਿ ਫਿਲਮ ਪ੍ਰੋਡਿਊਸਰ ਨੇ, ਉਹਨਾਂ ਦੀ ਜਿਹੜੀ ਡਿਸਟ੍ਰੀਬਿਊਸ਼ਨ ਕੰਪਨੀ ਓਮ ਜੀ ਪਹਿਲੇ ਨੰਬਰ 'ਤੇ, ਤੁਸੀਂ ਦੇਖਦੇ ਹੋ ਕਿ ਹਰ ਜਦੋਂ ਫਿਲਮ ਸ਼ੁਰੂ ਹੁੰਦੀ ਤਾਂ ਵੱਡਾ ਸਾਰਾ ਤੁਹਾਨੂੰ ਓਮ ਜੀ ਨਜ਼ਰ ਆਉਂਦਾ ਜਦੋਂ ਐਨੀਮੇਸ਼ਨ, ਅਤੇ ਇਹਨਾਂ ਆਪਣਾ ਹੀ 20-25 ਸਾਲ ਦਾ ਐਕਸਪੀਰੀਅੰਸ ਹੈ, ਕਿਉਂਕਿ ਬਿਗੈਸਟ ਡਿਸਟ੍ਰੀਬਿਊਟਰ ਨੇ, ਅਤੇ ਇਹਨਾਂ ਨੇ ਸਾਰਾ ਸਿਨੇਮਾ ਦੇਖਿਆ, ਵੱਡੀਆਂ ਬਾਲੀਵੁੱਡ ਦੀਆਂ ਫਿਲਮਾਂ ਵੀ ਡਿਸਟ੍ਰੀਬਿਊਟ ਕਰਦੇ ਨੇ, ਥੀਏਟਰਾਂ 'ਚ ਲਾਉਂਦੇ ਨੇ, ਇਹਨਾਂ ਨੂੰ ਪਤਾ ਕਿ ਕਮੀਆਂ ਪੇਸ਼ੀਆਂ ਜਿਹੜੀਆਂ ਉਹਨਾਂ ਨੂੰ ਨਜ਼ਰ ਆਈਆਂ ਉਹ ਸਾਰੀਆਂ ਇਹਨਾਂ ਨੇ ਦੂਰ ਕਰ ਦਿੱਤੀਆਂ ਆਪਣੇ ਵੱਲੋਂ, ਇਸ ਕਰਕੇ ਮੈਨੂੰ ਲੱਗਦਾ ਕਿ ਸਾਰਿਆਂ ਨਾਲੋਂ ਬੈਸਟ ਹੋਏਗਾ ਅੰਮ੍ਰਿਤਸਰ ਦੇ ਵਿੱਚ। ਕੀ ਕਹਿਣਾ ਚਾਹੋਗੇ ਅੰਮ੍ਰਿਤਸਰ ਦੇ ਖਾਸ ਕਰਕੇ ਛਿਆਟਾ ਦੇ ਲੋਕਾਂ ਨੂੰ? ਵੇਖੋ ਜੀ, ਮੈਂ ਤਾਂ ਇੱਕ ਛਿਆਟਾ ਨਿਵਾਸੀਆਂ ਵਾਸਤੇ ਨੂੰ ਸਮਾਂਗਾ ਕਿ ਉਹਨਾਂ ਨੂੰ ਇੱਕ ਦੀਵਾਲੀ ਦਾ ਤੋਹਫਾ ਮਿਲਿਆ, 2 ਫਿਲਮਾਂ ਪਹਿਲੇ ਦਿਨ ਇੱਥੇ ਲੱਗ ਰਹੀਆਂ ਨੇ, 1 ਨਵੰਬਰ ਦੀਵਾਲੀ ਵਾਲੇ ਦਿਨ 2 ਬਾਲੀਵੁੱਡ ਦੀਆਂ ਬਿਗੈਸਟ ਮੂਵੀਜ਼ ਲੱਗ ਰਹੀਆਂ ਆਨ, ਇੱਥੇ ਆ ਕੇ ਇੰਜੋਏ ਕਰਨ, ਇਸ ਥੀਏਟਰ ਦਾ ਐਕਸਪੀਰੀਅੰਸ ਪਬਲਿਕ ਨਾਲ ਸ਼ੇਅਰ ਕਰਨ, ਤਾਂ ਕਿ ਜਿਹੜਾ ਸਾਨੂੰ ਇਸ ਛਿਆਟਾ
माड़िया गल्लां भी जिहड़ियां प्रमुखता दे नाल रखियां ने सामने। और अज थिएटर दा जिहड़ा है उन्हां ने बड़ा वधिया रिव्यू दित्ता है, उन्होंने कहा है कि यह लोड़ सीगी छियाटा वासियां नूं, क्योंकि काफ़ी दूरी तय करके इन्हां नूं थिएटर ते जाणा पैंदा सीगा फिल्मां देखण वास्ते, पर हुण उन्हां दे कोल ही उन्हां दे घर दे विच इह थिएटर बन चुका है और वह इत्थे खास करके आउण ते इस थिएटर दा इंजॉय करन। कैमरामैन रितिक दे नाल विक्रम गिल, खबर हरपल इंडिया, अमृतसर।